ਲਓ ਜੀ ਕੱਲੇ ਰਹਿ ਗਿਆਂ, ਅੱਕ ਕੇ ਬਹਿ ਗਿਆਂ, ਕਾਗਜ਼ਾਂ 'ਤੇ ਲਿਖੇ ਸਿਰਨਾਵੇਂ ਰਹਿ ਗਿਆਂ, ਆਪਣੇ ਸੀ ਜੋ ਗਏ ਡੋਬ ਕੇ, ਲੱਭੇ ਨਾ ਕਿਨਾਰਾ, ਹੁਣ ਨਹੀਂ ਗੁਜ਼ਾਰਾ ਯਾਰਾ, ਸਾਰੀ ਸਾਰੀ ਰਾਹ ਪਾਵਾਂ ਬਾ ਕੰਧਾਂ ਭਰਨ ਹੁੰਗਾਰਾ। ਪਾਲੀ ਸਰ ਦਾ ਫੋਨ ਨਹੀਂ ਆਇਆ, ਪਾਲੀ ਸਰ ਪਤਾ ਨਹੀਂ ਮੈਨੂੰ ਲੱਗਦਾ ਟ੍ਰੈਫਿਕ 'ਚ ਫਿਰ ਫਸ ਗਏ, ਪਤਾ ਨਹੀਂ ਟ੍ਰੈਫਿਕ ਅੱਜ ਕੱਲ੍ਹ ਜਾਮ ਵੀ ਬਹੁਤ ਰਹਿੰਦਾ ਨਾ, ਅਤੇ ਜੀ ਉਹਨਾਂ ਨੂੰ ਫੋਨ ਕਰਦੀ ਮਰ ਜਾਣਾ, ਪਤਾ ਨਹੀਂ ਕਿੱਥੇ ਰਹਿ ਗਿਆ। ਬੈਲ ਜਾਂਦੀ ਪਈ ਆ, ਫੋਨ ਚੱਕੂੰਗਾ ਨਹੀਂ, ਦੇਖਿਓ। ਚਲੋ ਮਰ ਜਾਣਾ, ਫੋਨ ਨਹੀਂ ਚੁੱਕਦਾ। ਪਰ ਪਤਾ ਤੁਹਾਨੂੰ ਅੱਜ ਕੀ ਹੋਇਆ, ਅੱਜ ਨਾ ਘਰ ਕਲੇਸ਼ ਹੀ ਹੋ ਗਿਆ ਸਾਡੇ। ਹਾਏ ਪਤਾ ਕੀ ਹੋਇਆ, ਸਾਡੀ ਭੂਆ ਨਾਲ ਚਾਚੀ ਵੱਟ ਸੱਪ ਤੇ ਗਵਾਚੀ, ਸਾਡੀ ਭੂਆ ਨਾਲ ਚਾਚੀ ਵੱਟ ਸੱਪ ਤੇ ਗਵਾਚੀ, ਚੰਡ ਫੁੱਫੜ ਨੇ ਮਾਰੀ, ਚੰਡ ਫੁੱਫੜ ਨੇ ਮਾਰੀ, ਚੰਡ ਫੁੱਫੜ ਨੇ ਮਾਰੀ, ਭੂਆ ਹਿੱਲ ਗਈ ਸਾਰੀ, ਉਹ ਨਾਲ ਫੁੱਫੜ ਨੇ ਚੱਕ ਲਈ ਡਾਂਗ ਵੇ ਪਾਲੀਆ, ਭੂਆ ਭੱਜੀ ਭੱਜੀ ਆ ਬਾਂਦਰ ਵਾਂਗ ਵੇ ਪਾਲੀਆ, ਚਾਚੀ ਭੱਜੀ ਭੱਜੀ ਆ ਬਾਂਦਰ ਵਾਂਗ ਵੇ ਪਾਲੀਆ। ਪਾਲੀ ਸਰ ਆਏ ਨਹੀਂ, ਪਰ ਪਾਲੀ ਸਰ ਮੈਨੂੰ ਪਤਾ ਉਹ ਫੋਨ 'ਤੇ ਲਾ ਕੇ ਨਾ ਦੇਖਦੇ ਹੋਣੇ, ਦੇ ਰਸਤੇ 'ਚ ਆਉਂਦੇ ਹੋਣੇ ਆ, ਅਤੇ ਤੁਹਾਨੂੰ ਪਤਾ ਮੇਰਾ ਨਾ ਵਿਆਹ ਹੋ ਜਾਣਾ ਜਲਦੀ, ਰਿਸ਼ਤੇ ਦੀ ਗੱਲ ਤਾਂ ਹੋਈ ਗਈ। ਇਸ ਵਾਰੀ ਮੈਂ ਗਈ ਬੜਾ ਇੰਜੋਏ ਕੀਤਾ UK। ਹਾਏ ਮੰਮੀ ਜੀ ਨੇ ਮੈਨੂੰ ਇੰਨਾ ਘੁਮਾਇਆ ਨਾ, ਥੈਂਕ ਯੂ ਸੋ ਮਚ ਮੰਮੀ ਜੀ। ਮੰਮੀ ਜੀ ਅੱਜ ਨਿਕਲੀ ਸਰੋਂ ਦਾ ਫੁੱਲ ਬਣ ਕੇ ਬਣ ਕੇ, ਤੂੰ ਮਰ ਜਾਣਾ, ਤੂੰ ਕੰਡੇਰ ਦਾ ਮੂੰਹ ਲੈ ਕੇ ਕਿੱਥੋਂ ਆ ਗਿਆ? ਤੂੰ ਰਹਿ ਇੱਕ ਤੜਕੇ, ਗੱਲ ਤਾਂ ਜ਼ਰੂਰ ਕੋਈ ਹੈ। ਕਿਹੜੀ ਗੱਲ? ਪਾਲੀ ਸਰ ਨਹੀਂ ਆਏ, ਗੱਲ ਤਾਂ ਜ਼ਰੂਰ ਕੋਈ ਹੈ। ਤੂੰ ਮਰ ਜਾਣਾ, ਤੈਨੂੰ ਪਤਾ ਹੀ ਹੈ, ਗੱਲ ਫਿਰ ਪੁੱਛੀ ਕਾਹਤੋਂ ਜਾਣਾ? ਕਿੱਥੇ ਆ ਪਾਲੀ ਸਰ ਜੀ? ਪਾਲੀ ਸਰ ਤੈਨੂੰ ਨਹੀਂ ਪਤਾ ਕਿੱਥੇ ਆ? ਸਤਿ ਸ਼੍ਰੀ ਅਕਾਲ ਸਰ। ਸਰ ਤਾਂ ਹੈ ਹੀ ਨਹੀਂ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਬੇਟਾ ਜੀ। ਮੈਮ ਫੋਨ ਆ ਰਿਹਾ, ਤੁਹਾਨੂੰ ਦਿਸ ਨਹੀਂ ਰਿਹਾ? ਹਾਂਜੀ ਚੁੱਕੋ ਬੇਟਾ ਜੀ, ਕੋਈ ਨਹੀਂ, ਤੁਸੀਂ ਚੁੱਕਣ ਵਾਸਤੇ ਆ, ਤੁਹਾਡਾ ਕੰਮ ਹੀ ਇਹੀ ਆ। ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਯਾਨੀ ਕਿ ਜੋਨ ਡੋਨ ਵੱਲੋਂ, ਜਿਹੜੇ ਮੈਨੂੰ ਪਿਆਰ ਕਰਦੇ ਆ ਸਾਰਿਆਂ ਨੂੰ ਜੀ, ਸਤਿ ਸ਼੍ਰੀ ਅਕਾਲ। ਮਰ ਜਾਣਾ, ਕੋਈ ਨਫ਼ਰਤ ਨਹੀਂ ਕਰਦਾ, ਪਿਆਰ ਕਰਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਰ ਜੀ, ਕਿਵੇਂ ਹੋ ਜੀ? ਹੈਲੋ, ਹਾਂਜੀ ਹਾਂਜੀ ਸਰ ਜੀ, ਕਿਵੇਂ ਹੋ? ਹੈਲੋ, ਹਾਂਜੀ ਭਾਰੀ, ਤੁਹਾਡਾ ਸਰ ਨਹੀਂ ਆਏ, ਵੱਡੇ ਸਰ ਨਹੀਂ ਆਏ ਅੱਜ? ਓਹੋ ਸਰ ਜੀ, ਛੋਟੇ ਸਰ ਤੇ ਆ ਗਏ ਆਣਾ ਜੀ। ਨਹੀਂ ਤੁਸੀਂ ਤੇ ਆ ਗਏ ਜੀ, ਬਹੁਤ ਖੁਸ਼ੀ ਹੋਈ ਤੁਹਾਨੂੰ ਵੇਖ ਕੇ। ਜੀ ਜੀ, ਚਾਹ ਚੜ ਗਿਆ ਨਾ? ਹਾਂਜੀ, ਤੁਹਾਨੂੰ ਦੇਖ ਤੇ ਚਾਹ ਚੜ ਗਿਆ, ਪਰ ਤੁਸੀਂ, ਤੁਹਾਡੇ ਵੱਡੇ ਸਰ ਤੇ ਇੱਕ ਨਾਲ ਦੇ ਦੂਸਰੇ ਨਹੀਂ ਆਏ? ਇੱਕ ਨਾਲ ਦੇ ਦੂਸਰੇ ਸਰ ਜੀ ਤਾਂ ਇਕੱਲੇ ਹੁੰਦੇ ਜੀ, ਇੱਕ ਨਾਲ ਤੁਹਾਡੇ ਪਿੱਛੇ ਹੋਰ ਖੜੇ ਹੁੰਦੇ ਆ। ਮੇਰੇ ਪਿੱਛੇ ਤਾਂ ਕੋਈ ਨੀ ਖੜਾ ਹੁੰਦਾ ਜੀ, ਆਪਾਂ ਤਿੰਨ ਹੀ ਹੁੰਦੇ ਆ। ਇੱਕੋ ਚਿੱਟੇ ਰੰਗ ਦਾ ਜਿਹਨੂੰ ਤੁਸੀਂ ਕਾਲਾ ਕਾਲਾ ਕਹਿੰਦੇ ਹੁੰਦੇ ਜੀ। ਅੱਛਾ ਅੱਛਾ, ਹਾਂ ਉਹ ਭਾਜੀ ਵੀ ਕਦੀ ਕਦੀ ਆ ਜਾਂਦੇ ਆ ਜੀ, ਮਤਲਬ ਆਉਣਗੇ ਅਜੇ, ਰਾਹ ਚ ਹੀ ਹੋਣੇ ਆ ਜੀ। ਜੀ ਜੀ, ਅਜੇ ਰਾਹ ਚ ਹੀ? ਹਾਂ ਜੀ ਹਾਂ ਜੀ। ਤੇ ਹੋਰ ਸਰ ਜੀ ਕੌਣ ਜੀ? ਅਸੀਂ ਜਰਮਨੀ ਤੋਂ ਬੋਲਦੇ ਆ। ਮੈਂ ਪੁੱਛਿਆ ਕੌਣ ਜੀ? ਜਰਮਨੀ ਤੋਂ ਬਲਬੀਰ ਸਿੰਘ। ਉਹ ਮੈਂ ਫਿਰ ਪੁੱਛਿਆ ਜੀ। ਅੱਛਾ ਬਲਬੀਰ ਜੀ, ਬਲਬੀਰ ਜੀ, ਮਰ ਜਾਣਾ, ਇੱਕ ਵਾਰੀ ਸੁਣਨਾ ਇਹਨਾਂ ਲੋਕਾਂ ਨਾਲ, ਕੰਨ ਸਾਫ਼ ਕਰਾ ਲਾ ਆਪਣੇ। ਤੇ ਪ੍ਰੋ, ਅੱਛਾ ਜੀ, ਪ੍ਰੋਗਰਾਮ ਤੁਹਾਡਾ ਬਹੁਤ ਵਧੀਆ ਹੁੰਦਾ। ਤੇ ਕਦੋਂ ਤੋਂ ਦੇਖ ਰਹੇ ਸਰ ਜੀ? ਦੇ ਪ੍ਰੋਗਰਾਮ ਤਾਂ ਬਹੁਤ ਦੇਰ ਤੋਂ ਦੇਖਦੇ ਆ, ਪਰ ਅੱਜ ਪਹਿਲੀ ਵਾਰ ਤੁਹਾਨੂੰ ਫੋਨ ਲਾਇਆ ਵੈਸੇ। ਤੇ ਦੂਜੀ ਵਾਰੀ ਵੀ ਲਾਇਆ ਫਿਰ? ਇੱਕ ਦਿਨ ਚ ਇੱਕ ਵਾਰੀ ਲਾਇਓ ਬਸ, ਨਹੀਂ ਅੱਗੇ ਵੀ ਲਾਉਂਦੇ ਰਹੋ, ਮਤਲਬ ਫੋਨ, ਮਤਲਬ ਰੋਜ਼ ਲਾਉਂਦੇ ਰਹੋ, ਇਹ ਕਹਿਣਾ। ਫਿਰ ਮਰ ਜਾਣਾ, ਦੂਜੀ ਵਾਰੀ ਤੋਂ ਹੀ ਹੈ ਨਾ, ਅਗਲੀ ਵਾਰੀ ਲਾਉਂਗੇ ਫਿਰ ਦੂਜੀ ਵਾਰੀ ਹੋਣੀ ਆ, ਮਰ ਜਾਣਾ। ਤੇ ਤੁਸੀਂ ਲਵ ਯੂ ਮੈਡਮ ਨਾਲ ਗੱਲ ਕਰਨਾ ਪਸੰਦ ਕਰੋਗੇ ਜੀ? ਨਹੀਂ ਉਹ ਸੁਣਦਾ, ਅਸੀਂ ਦੇਖਣ ਡਏ ਆ, ਉਹ ਤੁਹਾਨੂੰ ਡਏ ਆ ਮਰ ਜਾਣਾ ਕਹਿਣ, ਤੇ ਤੁਸੀਂ ਦੱਸਦੇ ਨਹੀਂ ਅੱਗੇ ਉਹਨਾਂ ਨੂੰ। ਇਹ ਕੀ ਬੋਲੂਗਾ ਡੱਡੂ ਦਾ ਬੱਚਾ? ਉਹ ਜੀ ਸਟਾਫ ਦੇ ਬੰਦੇ, ਆਪਾਂ ਇੱਕ ਮਤਲਬ ਕੈਦੀ ਬੰਦੇ ਜੀ, ਮੁਜਰਿਮ ਬੰਦੇ ਜੀ। ਪ੍ਰੋਗਰਾਮ ਬਹੁਤ ਪ੍ਰੋਗਰਾਮ ਬਹੁਤ ਵਧੀਆ ਹੁੰਦਾ ਤੁਹਾਡਾ, ਬਹੁਤ ਸੋਹਣਾ ਹੁੰਦਾ। ਚਲੋ ਚਲੋ, ਥੈਂਕ ਯੂ ਸਰ ਜੀ, ਫਿਰ ਕਰੋ ਇੰਜੋਏ ਟੀਵੀ ਤੇ, ਠੀਕ ਹੈ ਜੀ? ਓਕੇ ਜੀ, ਓਕੇ, ਸਤਿ ਸ਼੍ਰੀ ਅਕਾਲ। ਓਕੇ ਜੀ, ਓਕੇ, ਸਤਿ ਸ਼੍ਰੀ ਅਕਾਲ। ਹਾਂ, ਜਿਹੜੇ ਕੋਈ ਕੇਸ ਕੁਸ ਲਿਆ ਮਰ ਜਾਣਾ ਥਾਣੇ ਦੇ ਵਿੱਚ, ਹੁਣ ਤੂੰ ਆ ਕੇ ਇੱਥੇ ਡਰਾਮੇਬਾਜ਼ੀ ਕਰਦੇ ਰਹਿਣਾ ਐਵੇਂ ਆ ਕੇ। ਸਿਆਲ ਆਉਣ ਵਾਲੇ ਆ, ਮੇਰੇ ਲਈ ਖੇਸ ਵੀ ਲੈ ਆਓ ਮੈਡਮ ਜੀ। ਖੇਸ ਚਾਹੀਦਾ ਤੈਨੂੰ ਜੀ? ਖੇਸ ਸਾਡੇ ਕੁੱਤੇ ਵਾਲਾ ਪਾਰਟ ਗਿਆ ਹੋਇਆ ਥੋੜ੍ਹਾ ਜਿਹਾ, ਉਹ ਤੈਨੂੰ ਦੇ ਦੂੰਗੀ ਇਸ ਵਾਰੀ ਮੈਂ।
ਮਤਲਬ ਤੁਹਾਡੇ ਜਦੋਂ ਪਾਟ ਜਾਂਦੇ ਆ ਉਹ ਤੁਹਾਡੇ ਆਪ ਹੀ ਲੈ ਲੈਂਦੇ ਆ, ਮਤਲਬ ਸਮਝ ਜਾਓ ਅੱਗੇ ਜੀ ਤੁਹਾਡੇ ਵਾਸਤੇ ਮਰ ਜਾਣਾ ਜਦੋਂ ਪਾਟ ਜਾਂਦੇ, ਮੈਂ ਤੈਨੂੰ ਕਹਿਤਾ ਹੈ। ਜਾਓ ਮੈਡਮ ਜੀ ਤੁਸੀਂ ਵੀ ਨਾ, ਬਸ ਤੁਸੀਂ ਕੀ, ਬਸ ਤੁਸੀਂ ਵੀ, ਮੈਂ ਤੇ ਮੈਂ ਹੀ ਆ, ਤੂੰ ਵੀ ਤੂੰ ਆ, ਮੈਂ ਕਦੋਂ ਕਿਹਾ ਤੂੰ ਮੈਂ ਆ ਤੇ ਮੈਂ ਤੂੰ ਆ, ਤੁਸੀਂ ਵੀ ਤੁਸੀਂ ਹੋ, ਮੈਂ ਕਿਹਾ ਤੇ ਤੁਸੀਂ ਵੀ ਤੁਸੀਂ ਹੋ। ਤੇ ਅੱਜ ਕੱਲ ਮੈਡਮ ਜੀ ਕੰਪਲੇਂਟਾਂ ਆ ਰਹੀਆਂ ਤੁਹਾਡੀਆਂ ਵੀ। ਕਿਹੜੀ ਕੰਪਲੇਂਟ ਆ ਗਈ? ਕੱਲ ਕਿਹਾ ਇੱਕ ਅੰਕਲ ਜੀ ਨੇ ਕਿ ਬੋਲੀਆਂ ਹਟ ਗਈ ਮੈਡਮ ਪੌੜੀ ਤੇ। ਤੂੰ ਮਰ ਜਾਣਾ, ਮਾਈਏ ਬੜੇ ਸੁਣਾਉਂਦਾ ਸੁਣਾ ਮਾਈਏ, ਅਸੀਂ ਗੱਲ ਕਰੀ। ਕੰਪਲੇਂਟ ਨਹੀਂ ਆਈ, ਜਦੋਂ ਕੰਪਲੇਂਟ ਆਊਗੀ ਉਦੋਂ ਗੱਲ ਕਰਿਓ ਨਾ।